Subscribe to our YouTube channel. Press the bell icon to get the latest updates. कमांडर जी कमांडर शुक्राना कर दिया कि उन्होंने समूह अपने सपोर्टर के नाल परिवार के नाल आज साडी पार्टी में शामिल होने का फैसला किया है। तय करो वहां सारे का परिवार बड़े भाई जो ये एक संकेत है कि आज भी पंजाब के लोगों ने एक बहुत ही बड़ा और बहुत ही अहम फैसला लेना है। मोबाइल ना अपने अपने बच्चों के को देखभाल क्योंकि जेडी सरकार होती है कि जिस सरकार का जेको ता आगू होता है उस तरह उस सरकार के कामकाज होते हैं। जिमे ठाठो पेंटा सरपंच है जिस सरपंच बेइज्जती है लोगों के बीच विचरता है ते लोग अपनी तकलीफ दसते तो बेइज्जती सरपंच उन्हें तकलीफों को दूर करने वास्ते दिन रात मेहनत करता है क्योंकि लोगों ने उन्होंने बनाया है। लेकिन कई यहोजी भी होते हैं लेकिन बड़ी जितने मोटे लोगों को भूल जाते हैं यहोजी सरकार के मुख्यमंत्री भी यहोजी होते हैं अक्सर से दफा वोट पाउन जाने आप इन चीजों बारे सोचते ही नहीं है कि जी वो आगू के हो जाए जब इन वोट पा गया तो सुबह को कौन से जाओगा क्योंकि सोच के आगू भी होंगे। सर प्रकाश सिंह बादल जी ने उसी आगू बनाया सेखों साहब ने इस इलाके को बड़ी सेवा की। सब लोग मीडिया पे फेसबुक पे बदू उसी देखिया कि पावे सेखों साहब से किवें इससे जिते कदे सड़का नहीं होंदिया से किवें सड़का बनिया जिते पानी दी घाट सी उते पानी दा काम काज पूरा कीता गया। बादल साहब भी सोच जिन्हां ने 70 साल लोकां दे विच विचरे ने पावे लोकां ने सत्ता दित्ती पावे सत्ता नहीं दित्ती सारी उमर लोकां दे विच लंघाई है। कोई इहो जिहा वर्ग भी इहनां दी तकलीफ नहीं हो चाहते ते आज कोसी पंजाब के इतिहास से जो भी सबूत किसे वर्ग को मिलती है एक गिना लो जेडे बादल साहब की दित्ती नहीं लेकिन किसे वोट पार्टी ने दित्ती है। जे किसाना दा मामला पानी माफ होए मोटरा दे बिल माफ होए एक लौता सूबा सारे देश में जिते किसान नु मोटर दे बिल नहीं होंगे सर बादल जी दी किसाना दे बिच बचर के देखिया कि आप बोझ दे नाल किसान रोक करते से दब चुका बाकी का जो चीजा हो गया है फसल की कीमत करनी है वो केंद्र की सरकार फैसला करती है। पेट्रोल डीजल खाता दवाइया सारी चीजा की कीमत केंद्र फैसला करती है। बादल साहब के हक में की सी या मामला के जो पैसे लगते ने मुफ्त मोटर लगाने लगाती मोड़े जितनी मोटर मिली ने 90% बादल साहब ने दी फिर अपना किसे होर पर मैं जिस गल का मान है जिन्ना मातावा बीबिया कहना बारे बादल साहब ने सोचा कोई सरकार नहीं। मैं तो घर के 30 साल हो गए उस परिवार से मैं चंगी तरह भली भांति जानती हूँ लेकिन आज आप देख लेंगे जे बुढ़ापा पेंशन लागू हुई सर बादल की देवी से जैसे कांग्रेस ने भी लागू की थी इन्होंने कटियां जरूर लगिया लेकिन दिखी बादल साहब ने सी जे गरीब तीलर ब्याज के शकल में चेक देते बादल साहब ने देते से गरीब ने कहा अच्छा जब रोटी नहीं पकती सी महंगाई की मार करके बाप बड़ी आता आता अपने कार जाए बादल साहब ने बनाए। एक कांग्रेस नेता की कीता झूठे लारे झूठे वाले आटे दाल दे नाल क्यों कर फंड दे दांगे देना की सी जेडे कार्ड में वैसे वो भी काट आया किसी ने कर क्यों कर फंड आया कि किसी खड़े कौन जगह में से क्यों कर फंड 51,000 शगन का चेक कर दा गया आया तू आने शगन में चेक किया ना सी शगन में चेक तू दे स्कीम ही गलत कर दी। पेंशन के कैसी पेंशन पहले का काटिया ते 2000 तक न्यू आई है शायद देखे कोई यदि आ गए लोग मसा मसा आई है 2000 तो दुख दी गल की दी चल जी की दी पेंशन 2000 है फिर घर घर नौकरी नहीं दल कर देसी हाँ हूँ आपकी कुर्सी बचाने वास्ते तो जरूर किसे एमएलए किसे एमपी उन्होंने बच्चे की पुतों को जरूर नौकरियां मिली है लेकिन थोड़े धी पुता तो जिसको फॉर्म भरवाए सके है ना किसी का धी पुत इस पूरी संगत में जिस कांग्रेस सरकार ने जो 5 साल से किसे एक को भी नौकरी दी थी कोई नहीं इस संगत से नहीं पूरे पंजाब से कोई नहीं मिला। किसान का कर्जा माफ करना है सारा कर्जा हर
ਕਰਜ਼ਾ ਮਾਫ ਹੈ ਰੋਜ਼ ਦਾ ਕਰਜ਼ੇ ਦੇ ਥੱਲੇ ਦਬੇ ਖੁਦਕੁਸ਼ੀਆਂ ਕਰੀ ਜਾਂਦੇ ਨੇ ਬੇਰੋਜ਼ਗਾਰੀ ਪਤਾ ਦਵਾਂਗੇ ਮੈਂ ਕੋਈ ਨੌਜਵਾਨ ਕਹਿੰਦੇ ਤੇ ਬੇਰੋਜ਼ਗਾਰੀ ਪਤਾ ਤੁਹਾਡੇ ਖਾਤੇ ਵਿੱਚ 2000 ਰੁਪਏ ਕੀ ਆਨੇ ਸੀ ਹਰ ਤਰ੍ਹਾਂ ਦਾ ਝੂਠ ਬੋਲਿਆ ਗੁਪਤਾ ਸਾਹਿਬ ਦੀ ਝੂਠੀ ਸੌਤ ਹੈ ਹੁਣ ਕਹਿੰਦੇ ਨੇ ਉਹਦਾ ਉਹ ਕੈਪਟਨ ਝੂਠਾ ਸੀ ਉਹਨੂੰ ਅਸੀਂ ਨਾ ਕਰ ਕਿਉਂ ਸਟੇਜ ਤੇ ਅਸੀਂ ਸਾਰੇ ਇਕੱਠੇ ਨਹੀਂ ਚੜ੍ਹੇ ਹੋਏ ਸੀ ਜਾਂ ਝੂਠੀ ਸੌਤ ਖਾਈ ਸੀ ਇਹਨਾਂ ਵਾਅਦੇ ਕਿਉਂਕਿ ਅਸੀਂ ਜਗ੍ਹਾ ਵਿੱਚ ਅਸੀਂ ਸਾਰੇ ਨਾ ਚੜ੍ਹੇ ਸੀ ਫਿਰ ਉਹੀ ਵਾਅਦੇ ਕਰਕੇ ਲੋਕਾਂ ਦੇ ਵਿੱਚ ਜਾ ਕੇ ਵੋਟਾਂ ਮੰਗੀਆਂ ਸੀ ਤੇ ਫਿਰ ਉਹਨੂੰ ਨਾ ਤਾਂ ਤੇ ਚੰਨੀ ਸਾਹਿਬ ਨੂੰ ਚੰਨੀ ਸਾਹਿਬ ਨੇ ਕਿਹਾ ਚੰਨ ਚੰਨ ਤੋਂ ਕਹਿੰਦੇ ਚੰਨੀ ਸਾਹਿਬ ਕਹਿੰਦੇ ਘਰ ਘਰ ਗੱਲ ਚੰਨੀ ਦਾ ਮਸਲੇ ਹਨ ਮੈਨੂੰ ਦੱਸ ਦਿਓ ਤੁਹਾਡਾ ਕਿਹੜਾ ਮਸਲਾ ਹੱਲ ਹੋਇਆ ਇੱਕ ਮਸਲਾ ਦੱਸ ਦਿਓ ਤੁਹਾਡਾ ਚੰਨੀ ਨੇ ਹੱਲ ਕੀਤਾ ਸਾਰੇ ਪੰਜਾਬ ਦਾ ਮਸਲਾ ਕੀ ਹੱਲ ਕਰਨਾ ਕਹਿੰਦਾ ਪੰਜ ਪੰਜ ਮਰਲੇ ਪਲਾਟ ਗਰੀਬਾਂ ਨੂੰ ਹੋਇਆ ਵੱਡੇ ਵੱਡੇ ਇਸ਼ਤਿਹਾਰ ਤੁਹਾਡੇ ਪੈਸਿਆਂ ਦੇ ਨਾਲ ਹੈਗਾ ਕੋਈ ਗਰੀਬ ਰੱਖੇ ਜਿਹਨੂੰ ਪੰਜ ਮਰਲੇ ਦਾ ਪਲਾਟ ਮਿਲਿਆ ਮੈਂ ਤਾਂ ਸਾਰਾ ਪੰਜਾਬ ਫਿਰ ਗਿਆ ਮੈਨੂੰ ਤਾਂ ਇੱਕ ਗਰੀਬ ਨਹੀਂ ਕੱਢਿਆ ਭਾਵੇਂ ਕਿ ਤਾਂ ਤੁਹਾਡੇ ਪੈਸਿਆਂ ਦੇ ਨਾਲ ਇਸ਼ਤਿਹਾਰ ਕੀ ਦਾ ਪਲਾਟ ਆਵੇ ਕਦੇ ਕਹਿੰਦਾ ਹਾਂ ਇੰਡੀਆ ਸਾਰੀ ਤੋਂ ਨਹੀਂ ਗਿਆ ਕਿਸੇ ਦਾ ਵੀ ਨਹੀਂ ਆਇਆ ਮੈਂ ਤਾਂ ਸਾਰੀ ਦਾ ਕਹਿੰਦੇ ਨਹੀਂ ਆਇਆ ਹੈ ਕਰਕੇ ਦੱਸਿਆ ਕਰੋ ਬਾਕੀ ਅੱਛਾ ਨਹੀਂ ਕਰਿਆ ਜੇ ਖਾਣ ਦੀ ਕੁਛ ਨਹੀਂ ਆਇਆ ਹਾਂ ਸਾਰੀ ਨਾ ਨੌਕਰੀ ਆਈ ਨਾ ਕਰਜ਼ਾ ਮਾਫ ਹੋਇਆ ਨਾ ਪੰਜ ਸਾਲ ਦਾ ਪਲਾਟ ਮਿਲਿਆ ਨਾ ਬੇਰੋਜ਼ਗਾਰੀ ਭੱਤਾ ਸਾਰੇ ਕਰਕੇ ਦੱਸਿਆ ਕਰੋ ਬਾਕੀ ਕਈ ਮੁੰਡੇ ਨੇ ਸੋਚਦੇ ਕਿ ਕੀ ਪਤਾ ਇਸ ਪਿੰਡ 'ਚ ਨਹੀਂ ਆਇਆ ਨਾਲ ਦੇ ਪਿੰਡ 'ਚ ਆ ਗਿਆ ਹੋਗਾ ਤਾਂ ਮੈਂ ਸਾਰੇ ਪੰਜਾਬ 'ਚ ਮੈਂ ਫਿਰ ਕੇ ਨਾਲ ਜ਼ਰੂਰ ਪੁੱਛ ਲਿਆ ਫਿਰ ਚੰਨੀ ਸਾਹਿਬ ਨੇ ਹੋਰ ਵੱਡੇ ਪੈਸਿਆਂ ਦੇ ਨਾਲ ਇਸ਼ਤਿਹਾਰ ਕਿਸਾਨਾਂ ਨੂੰ ਢੁਕਦਾ ਮੁਆਵਜ਼ਾ ਨਰਮੇ ਦੇ ਨਾਲ ਤਾਂ ਮੇਰਾ ਇਲਾਕਾ ਸਾਰਾ ਖਰਾਬ ਹੋ ਗਿਆ ਇੰਨਾ ਖਰਾਬਾ ਨਰਮੇ 'ਚ ਆਇਆ ਗਵਾਂਢੀ ਆਈ ਕਿਸੇ ਨੂੰ ਕਿਸੇ ਮਜ਼ਦੂਰ ਨੂੰ ਆਏ ਕਿਸੇ ਕਿਸਾਨ ਨੂੰ ਆਏ ਫਿਰ ਉਹ ਕੀ ਦੁੱਖਦਾ ਮੁਆਵਜ਼ਾ ਕਰੋੜਾਂ ਰੁਪਏ ਦੇ ਨਾਲ ਇਸ਼ਤਿਹਾਰ ਕਦੇ ਕਹਿੰਦਾ 36,000 ਮੁਲਾਜ਼ਮ ਪੱਕੇ ਕਰਕੇ ਇੱਕ ਮੁਲਾਜ਼ਮ ਦੱਸੋ ਤੁਹਾਡੇ ਪਿੰਡ ਦਾ ਤੁਹਾਡੇ ਰਿਸ਼ਤੇਦਾਰਾਂ ਦਾ ਤੁਹਾਡੇ ਪੰਜਾਬ 'ਚ ਆਉਣ ਗਵਾਂਢ ਦਾ ਜਿਹੜਾ ਇੱਕ ਮੁਲਾਜ਼ਮ ਜਿਹੜਾ ਕੋਈ ਪੱਕਾ ਹੋਇਆ ਤੇ ਫਿਰ ਕੈਪਟਨ ਹੋਇਆ ਚੰਨੀ ਹੋਏ ਕਿਹੜੇ ਮਸਲੇ ਹੱਲ ਹੋਏ ਕੋਈ ਮਸਲੇ ਹੱਲ ਨਹੀਂ ਤੁਹਾਨੂੰ ਕੱਖ ਨਹੀਂ ਮਿਲਿਆ ਹਾਂ ਚੰਨੀ ਸਾਹਿਬ ਜਿਹੜਾ ਦਾਹ ਲੱਗ ਗਿਆ ਮਜਬੂਰੀ 'ਚ ਦੁੱਖ ਮੰਗ ਲਈ ਤੇ ਜਦ ਇੱਕ ਦਿਨ ਵੇਖ ਲਈ ਇੱਕ ਰਿਸ਼ਤੇਦਾਰ ਦੇ ਘਰ ਤੋਂ 11 ਕਰੋੜ ਰੁਪਏ ਕਿੰਨੇ ਕਿਲੋ ਸੋਨਾ ਕਿੰਨੇ ਰੁਪਏ ਨਕਦ 12 ਲੱਖ ਦੀ ਕੱਲੇ ਘੜੀ ਤੇ 50-60 ਕਰੋੜ ਦੇ ਕਾਗਜ਼ ਜ਼ਮੀਨਾਂ ਦੇ ਕੱਲੇ ਕੰਨ ਚੰਨੀ ਦੇ ਇੱਕ ਰਿਸ਼ਤੇਦਾਰ ਦੇ ਘਰ ਤੋਂ ਇੱਕ ਦਿਨ ਦੇ ਰੇਟ 'ਚ ਮਿਲ ਗਿਆ ਤੇ 111 ਦਿਨ ਦੀ ਸਰਕਾਰ 'ਚ ਪੂਰੇ ਟੱਬਰ ਦੇ ਘਰ 'ਚ ਜੇ ਰੇਟ ਲੱਗਦੀ ਤੇ ਤੁਸੀਂ ਅੰਦਾਜ਼ਾ ਲਗਾ ਲਓ 111 ਦਿਨਾਂ 'ਚ ਚੰਨੀ ਸਾਹਿਬ ਕਿੰਨਾ ਕਮਾ ਰਹੇ ਤੇ ਆਹੀ ਕਾਰਨ ਹੈ ਕਿ ਇਹਨਾਂ ਦਾ ਤਾਂ ਭਾਵੇਂ ਕਪਲੇ ਘੋਟਾਲੇ ਕਾਂਗਰਸੀਆਂ ਨੇ ਦੇਖ ਲਈਏ ਜੇ ਲੋਕਡਾਊਨ ਹੁੰਦਾ ਹੈਗਾ ਗਰੀਬ ਦਿਹਾੜੀ ਦਾ ਜਿਹੜਾ ਸਵੇਰੇ ਕਮਾ ਕੇ ਸ਼ਾਮ ਨੂੰ ਆਪਦੇ ਪਰਿਵਾਰ ਦਾ ਢਿੱਡ ਭਰਦਾ ਕਿਤੇ ਬਾਹਰ ਨਹੀਂ ਨਿਕਲ ਸਕਿਆ ਤੇ ਦਿੱਲੀਓ 'ਚ ਰਾਸ਼ਨ ਆਇਆ ਤੇ 1,000 ਕਰੋੜ ਦਾ ਇਹਨਾਂ ਦਾ ਮੰਤਰੀ ਗਰੀਬ ਦਾ ਰਾਸ਼ਨ ਦੇ ਕੇ ਉਹ ਪੈਸੇ ਦਿੱਤਾ ਬੋਲੇ ਸੋਨਿਆ ਜੇ ਕੋਈ ਉੱਥੇ ਗਰੀਬ ਦੇ ਪੜ੍ਹਾਈ ਵਾਸਤੇ ਕੇਂਦਰ ਤੋਂ ਜੇ ਵਜੀਫੇ ਆਉਂਦੇ ਸੀ ਤੇ ਫਿਰ 200 ਕਰੋੜਾਂ ਦੇ ਗਰੀਬ ਦੇ ਵਜੀਫੇ ਹੀ ਦੇਸ਼ ਕੇ ਖਾ ਗਏ ਜੇ ਕੋਈ ਟੀਕੇ ਆਉਂਦੇ ਸੀ ਵੈਕਸੀਨ ਕਰੋਨਾ ਤੋਂ ਬਚਾਉਣ ਵਾਸਤੇ ਉਹ ਵੀ ਦੇਸ਼ ਕੇ ਖਾ ਗਏ ਤੇ ਆ ਜਿਹਨਾਂ ਸਾਰੀ ਚੀਜ਼ਾਂ ਜਿਹੜਾ ਕਾਂਗਰਸ ਨੇ ਕੀਤਾ ਤੁਹਾਡੇ ਸਾਹਮਣੇ ਤੇ ਮੈਂ ਕਹਿੰਦੀ ਹਾਂ ਕਿ ਜਿਹੜੀ ਦੂਜੀ ਦਿੱਲੀ ਦੀ ਪਾਰਟੀ ਇੱਥੇ ਘੁੰਮਦੀ ਆਮ ਆਦਮੀ ਪਾਰਟੀ ਮੈਂ ਤਾਂ ਉਹਨੂੰ ਵੀ ਟੀਮ ਕਹਿੰਦੀ ਹਾਂ ਕਾਂਗਰਸ ਦੇ ਕਿਉਂਕਿ ਆਪਾਂ ਦੇਖ ਲਈਏ ਕਿ ਇਹਨਾਂ ਨੇ 20 ਬੰਦੇ ਜਿਤਾਏ ਸੀਗੇ 11 ਕਾਂਗਰਸ 'ਚ ਭੱਜ ਗਏ ਤੁਹਾਡੇ ਆਪ ਦੇ ਇੱਥੇ ਕਮਾਲੂ ਸਾਹਿਬ ਨੂੰ ਤੁਸੀਂ ਜਿਤਾਇਆ ਸੀਗਾ ਇਸ ਇਲਾਕੇ ਦੇ ਲੋਕਾਂ ਕਾਂਗਰਸ 'ਚ ਭੱਜ ਗਏ ਗਵਾਂਢ 'ਚ ਮਾਨਸੇ 'ਚ ਦੇਖ ਲਓ ਮਨਸਈਆ ਸਾਹਿਬ ਉਹ ਵੀ ਕਾਂਗਰਸ 'ਚ ਭੱਜ ਗਏ ਜਿਹੜਾ ਬੰਦਾ ਇਹਨਾਂ ਦਾ ਸੀਗਾ ਉਹ ਰੂਹੀ ਹੈ ਕਿ ਮੇਰੇ ਹਲਕੇ 'ਚ ਤਾਂ 5 ਸਾਲ ਜਿੱਤੇ ਸੀ 3 ਤਾਂ ਕਾਂਗਰਸ 'ਚ ਕਾਲੇ ਤੋਂ ਕਾਂਗਰਸ ਦੀ ਬੀ ਟੀਮ ਇੱਕ ਨਿਸ਼ਾਨੇ ਦੇ ਨਾਲ ਕਿ ਅਕਾਲੀ ਦਲ ਨੂੰ ਅਸੀਂ ਬਣਨ ਨਹੀਂ ਦੇਣਾ ਕਿਸੇ ਭੁਲੇਖੇ 'ਚ ਤੁਸੀਂ ਨਾ ਰਹੋ ਰਲੇ ਮਿਲੇ ਦੋਨੋਂ ਹੈਗੇ ਇਹਨਾਂ ਨੇ ਗਲੀ ਮਿਲੀ ਸਰਕਾਰ ਦਿੱਲੀ 'ਚ ਕਮਾਈ ਹੈ ਤੇ ਕੁਝ 19 ਕਹਿੰਦੇ ਪੰਜਾਬ 'ਚ ਵੀ ਗੱਲ ਮਿਲ ਕੇ ਬਣਾ ਕੇ ਦੋਨੋਂ ਨੇ ਕੱਟ ਕੇ ਟੁੱਟਣਾ ਹੈਗਾ ਕਿਉਂਕਿ ਕੇਜਰੀਵਾਲ ਦਾ ਇੰਨਾ ਵੱਡਾ ਲੁਟੇਰਾ ਹੈਗਾ ਜਿਹੜਾ ਅੱਜ ਆਪਣੀ ਐਮਐਲਏ ਦੀ ਟਿਕਟਾਂ ਵੇਚ ਰਿਹਾ ਹੈ ਤੇ ਉਹ ਪੈਸੇ ਕਿਸ ਤੋਂ ਵਸੂਲ ਕਰਨੇ ਨੇ ਤੁਹਾਡੇ ਤੋਂ ਵਸੂਲੇ ਜਾਣ ਜਿਹੜਾ ਬੰਦਾ ਆਪਣੇ ਬੱਚਿਆਂ ਦੀ ਝੂਠੀ ਸੌ ਖਾ ਸਕਦਾ ਉਹਨਾਂ ਨੇ ਲੋਕਾਂ ਨੂੰ ਕੀ ਬਖਸ਼ਣਾ ਹੈਗਾ ਸੋ ਮੈਂ ਤੁਹਾਨੂੰ ਆਹੀ ਬੇਨਤੀ ਕਰਦੀ ਹਾਂ ਕਿ ਅੱਜ ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਲ ਜੋ ਕਿਹਾ ਪਹਿਲੇ ਤੁਹਾਨੂੰ ਕਰਕੇ ਦਿਖਾਇਆ ਤੇ ਅੱਜ ਜੇ ਅਸੀਂ ਵਾਅਦਾ ਕਰਦੇ ਹਾਂ ਕਿ ਜੇ ਤੁਸੀਂ ਸਾਡੀ ਸਰਕਾਰ ਬਣਾਈ ਸਭ ਤੋਂ ਪਹਿਲੇ ਜਿੰਨੇ ਨੀਲੇ ਕਾਰਡ ਕੱਟੇ ਗਏ ਨੇ ਸਾਰੇ ਨੀਲੇ ਕਾਰਡ ਬਹਾਲ ਕੀਤੇ ਜਾਣਗੇ ਤੇ ਬਾਕੀ ਲੋੜਵੰਦ ਜਿਹੜੇ ਰਹੇ ਉਹਨਾਂ ਦੇ ਵੀ ਬਣਾਏ ਜਾਣਗੇ ਹਰ ਜੈਜ਼ ਲੋੜਵੰਦ ਦਾ ਨੀਲਾ ਕਾਰਡ ਜਾਤ ਪਾਤ ਤੋਂ ਉੱਪਰ ਅੱਟ ਕੇ ਜੋ ਗਰੀਬ ਦਾ ਨੀਲਾ ਕਾਰਡ ਬਣਾਏ ਜਾਓ
ਉਹਦੇ ਬਾਅਦ ਸੁਖਬੀਰ ਜੀ ਕਹਿੰਦੇ ਕਿ ਬਾਦਲ ਸਾਹਿਬ ਨੇ ਔਰਤਾਂ ਨੂੰ ਸਤਕਾਰਿਆ ਸੀ। ਮੇਰੀ ਆਪ ਦੀ ਮਾਂ ਨਹੀਂ ਹੈ, ਲੇਕਿਨ ਪੰਜਾਬ ਦੀ ਹਰੇਕ ਮਾਤਾ ਜੀ ਨੇ ਆਪਣੀ ਮਾਂ ਦੇਖਣਾ, ਜਿਹੜੀ ਮਾਂ ਸਾਰੀ ਉਮਰ ਆਪਣੇ ਪਰਿਵਾਰ ਦੀ ਸੇਵਾ ਕਰਦੀ ਕੁਛ ਮੰਗਦੀ ਨਹੀਂ ਹੈ, ਲੇਕਿਨ ਜੇ ਕਿਸੇ ਚੀਜ਼ ਦੀ ਲੋੜ ਪੈ ਜਾਵੇ ਫਿਰ ਅੱਧੀ ਉਮਰ ਆਪਣੇ ਘਰ ਵਾਲੇ ਤੋਂ ਮੰਗਦੀ ਰਹਿ ਜਾਂਦੀ ਤਾਂ ਬਾਕੀ ਉਮਰ ਆਪਣੇ ਪਿਤਾ ਤੋਂ ਮੰਗਦੀ ਰਹਿ ਜਾਂਦੀ। ਅੱਜ ਉਸ ਮਾਤਾ ਨੂੰ ਸਤਿਕਾਰਨ ਵਾਸਤੇ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ BSP ਦੀ ਸਰਕਾਰ ਬਣਾਈ ਤਾਂ ਹਰ ਮਾਤਾ ਦੇ ਮੁਖੀ ਮਾਤਾ ਦੇ ਖਾਤੇ ਵਿੱਚ 2000 ਰੁਪਏ ਹਰ ਮਹੀਨੇ ਸਾਡੀ ਸਰਕਾਰ ਦੇਵੇਗੀ। ਜਿਵੇਂ ਆਟਾ ਦਾਲ ਦਿੰਦੀ ਸੀ 2000 ਰੁਪਏ ਮਾਤਾ ਦੇ ਖਾਤੇ ਵਿੱਚ ਜਾਣਗੇ। 2000 ਰੁਪਏ ਸਾਲ ਦੇ ਚੱਲ ਮਾਤਾ ਦੇ ਖਾਤੇ ਵਿੱਚ ਹੋਣਗੇ। ਫਿਰ ਇਹ ਸਰਕਾਰਾਂ ਕੇਂਦਰ 'ਚ ਇਕੱਠੇ ਮਹਿੰਗਾਈ ਦੀ ਮਾਰ, ਆਹ ਸਿਲੰਡਰ ਦੇ ਰੇਟ ਕਿੱਥੇ ਪਹੁੰਚੇ ਨੇ, ਡੀਜ਼ਲ ਦੇ ਰੇਟ ਬਦਲ ਕਰਕੇ ਹਰ ਖਾਣ ਦੀ ਤੇਲ ਹੋ ਗਈ, ਸਬਜ਼ੀਆਂ ਹੋ ਗਈ, ਦਾਲਾਂ ਹੋ ਗਿਆ, ਮਹਿੰਗਾਈ ਦੇ ਮਾਰ ਦੇ ਅੰਦਰ ਇੰਡੀਆ ਵਿੱਚ ਰਸੋਈ ਚਲਾਉਣਾ ਕਿੰਨਾ ਔਖਾ ਹੋਵੇਗਾ। ਜਦ ਤੁਹਾਡੇ 24,000 ਰੁਪਏ ਹੋਣਗੇ ਤੁਸੀਂ ਆਪਣੇ ਲਾਲਚਾ ਅਤੇ ਮਹਿੰਗਾਈ ਦੀ ਮਾਰ ਤੋਂ ਵੀ ਤੁਸੀਂ ਬਚ ਸਕੋਗੇ। ਇਸ ਤੋਂ ਇਲਾਵਾ ਹਰੇਕ ਪੱਖੋਂ ਲੋਕਾਂ ਦਾ ਬੋਝ ਘਟਾਉਣ ਵਾਸਤੇ 400 ਯੂਨਿਟ ਬਿਜਲੀ ਮੁਫਤ ਹੋਣਗੇ ਹਰ ਪਰਿਵਾਰ ਦੇ, ਕਿਸੇ ਜਾਤ ਪਾਤ ਦੇ ਨਹੀਂ, ਕੁਛ ਨਹੀਂ, ਹਰ ਪਰਿਵਾਰ ਦੇ 400 ਯੂਨਿਟ ਹਰ ਮਹੀਨੇ ਬਿਜਲੀ ਦੇ ਬਿੱਲ ਮਾਫ ਹੋਣਗੇ। ਫਿਰ ਤੁਹਾਡੀ ਸਿਹਤ ਦਾ ਇਲਾਜ ਵਾਸਤੇ 10 ਲੱਖ ਰੁਪਏ ਦਾ ਕਾਰਡ ਬਣਾਇਆ ਜਾਊਗਾ ਸਰਕਾਰ ਵੱਲੋਂ। ਤੁਸੀਂ ਇਕੱਲਾ ਆਪਣਾ ਇਲਾਜ ਕਰਾਓ, ਪ੍ਰਾਈਵੇਟ ਚੋਂ ਕਰਾਓ, ਸਰਕਾਰੀ ਚੋਂ ਕਰਾਓ, ਆਪਰੇਸ਼ਨ ਕਰਾਓ, ਦਵਾਈ ਖਰੀਦੋ, 10 ਲੱਖ ਰੁਪਏ ਤੁਸੀਂ ਖਰਚਾ ਕਰੋ, ਉਹ ਖਰਚਾ ਸਰਕਾਰ ਦੇ ਖਾਤੇ ਵਿੱਚ, ਤੁਸੀਂ ਆਪਣੇ ਪਰਿਵਾਰ ਦੀ ਸਿਹਤ ਦਾ ਧਿਆਨ ਰੱਖੋ, ਤੁਹਾਡਾ ਬੋਝ ਘਟੂਗਾ ਕਿ ਨਹੀਂ ਘਟੂਗਾ। ਬੱਚਿਆਂ ਦੀ ਪੜ੍ਹਾਈ ਵਾਸਤੇ ਜਿੱਥੇ ਪਹਿਲੇ ਤੋਂ 1 ਲੱਖ ਸਰਕਾਰੀ ਭਰਤੀ ਕਰਾਂਗੇ, ਨਹੀਂ ਕਰ ਸਕਦੇ ਝੂਠ ਮਾਰਦੇ ਨੇ ਜਿਹੜੇ ਕਹਿੰਦੇ ਨੇ, 1 ਲੱਖ ਸਰਕਾਰੀ ਭਰਤੀ ਕਰਾਂਗੇ ਮੈਰਿਟ 'ਚ, ਤੇ 10 ਲੱਖ ਗੈਰ ਸਰਕਾਰੀ ਨੌਕਰੀਆਂ ਦਾ ਇੰਤਜ਼ਾਮ ਕਰਾਂਗੇ। ਉਹ ਕਿਵੇਂ ਕਰਾਂਗੇ? ਕਾਨੂੰਨ ਲੈ ਕੇ ਆਵਾਂਗੇ ਪੰਜਾਬ 'ਚ ਕਿ ਪੰਜਾਬ 'ਚ ਜਿੰਨੇ ਕਾਰਖਾਨੇ ਹੈਗੇ, ਜਿੰਨੇ ਪ੍ਰਾਈਵੇਟ ਫੈਕਟਰੀਆਂ ਹੈਗੀਆਂ, ਜੋ ਕੁਛ ਹੈਗਾ ਸਰਕਾਰੀ ਹੋਏ ਪ੍ਰਾਈਵੇਟ ਹੋਏ, ਲਾਜ਼ਮੀ 75% ਨੌਕਰੀਆਂ ਪੰਜਾਬ ਦੇ ਹੀ ਬੱਚਿਆਂ ਨੂੰ ਦੇਣੀਆਂ ਪੈਣਗੀਆਂ। ਤਾਂ ਕਿ ਆਹ ਰਿਫਾਈਨਰੀ ਲੱਗੇ, ਆਹ ਨਹੀਂ ਵਾਰ ਵਾਰ ਇੱਥੋਂ ਉੱਥੋਂ ਚੱਕ ਕੇ ਲਾਉਂਦੇ ਰਹੇ, ਜਿੱਥੋਂ ਮਾਲੀ ਚੱਕ ਕੇ ਪੰਜਾਬ ਦੇ ਬੱਚੇ 75% ਨੌਕਰੀਆਂ, ਸਾਡੇ ਬੱਚੇ ਆਪਣੇ ਮਾਪਿਆਂ ਦੀ ਜ਼ਮੀਨਾਂ ਵੇਚ ਵੇਚ ਕੇ ਵਿਦੇਸ਼ਾਂ ਵੱਲ ਨਾ ਭੱਜਣ, ਪੰਜਾਬ 'ਚ ਰਹਿ ਕੇ ਪੰਜਾਬ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਉਣ। ਅੱਜ ਸਕੂਲਾਂ ਦੀ ਫੀਸ ਦਾ ਬੋਝ ਅੱਡ, ਹਰ ਵਿਦਿਆਰਥੀ ਦਾ 1 ਵਿਦਿਆਰਥੀ ਕਾਰਡ ਬਣਾਇਆ ਜਾਊਗਾ। ਆਹ ਨੌਜਵਾਨ ਬੱਚੇ ਜਿੰਨੇ ਵੀ ਹੈਗੇ, 10 ਲੱਖ ਦਾ ਇਹਨਾਂ ਦਾ ਸਟੂਡੈਂਟ ਕਾਰਡ, ਵਿਦਿਆਰਥੀ ਕਾਰਡ ਬਣੂਗਾ। 10 ਲੱਖ ਦੇ ਨਾਲ ਜਿੱਥੇ ਮਰਜ਼ੀ ਪੜ੍ਹਾਈ ਕਰਨ, ਪ੍ਰਾਈਵੇਟ 'ਚ ਕਰਨ, ਟਿਊਸ਼ਨ ਕਰਨ, ਪਾਇਲਟਸ ਕਰਨ, ਪੰਜਾਬ 'ਚ ਕਰਨ, ਪੰਜਾਬ ਤੋਂ ਬਾਹਰ ਵਿਦੇਸ਼ਾਂ ਦਾ ਹੀ ਕਰਨ, 10 ਲੱਖ ਦਾ ਹੀ ਖਰਚਾ ਕਰ ਸਕਦੇ ਨੇ। ਵਿਆਜ ਸਾਰਾ ਸਰਕਾਰ ਭਰੂਗੀ, ਜਦ ਇਹਨਾਂ ਦੀ ਨੌਕਰੀਆਂ ਲੱਗ ਜਾਣਗੀਆਂ 10 ਸਾਲਾਂ 'ਚ ਹੌਲੀ ਹੌਲੀ ਕਰ ਦਿੰਦੇ ਜਾਂਦੇ ਪਿਤਾ। ਇਸ ਤੋਂ ਇਲਾਵਾ ਜਿਹੜਾ ਬੱਚਾ ਆਪਣੇ ਪੈਰਾਂ 'ਚ ਖੜਾ ਹੋਣਾ ਚਾਹੁੰਦਾ ਹੈ ਲੇਕਿਨ ਗਰੀਬੀ ਕਰਕੇ ਪੈਸੇ ਨਹੀਂ ਹੈਗੇ, ਆਹ ਨੌਜਵਾਨ ਧੀਆਂ ਹੈਗੀਆਂ, ਇਹ ਕੁਛ ਆਪਣਾ ਕੰਮ ਕਾਜ ਕਰਨਾ ਚਾਹੁੰਦੀਆਂ ਨੇ, ਕਿਸੇ ਨੇ ਬੁਟੀਕ ਚਲਾਉਣੀ, ਕਿਸੇ ਨੇ ਕੁਛ ਹੋਰ ਕਰਨਾ ਹੈ, ਆਹ ਨੌਜਵਾਨ ਬੱਚੇ ਆਪਣਾ ਛੋਟਾ ਮੋਟਾ ਜਿਹਾ ਕੰਮ ਕਾਜ ਸ਼ੁਰੂ ਕਰਨਾ ਚਾਹੁੰਦੇ ਨੇ, ਸਰਕਾਰ ਵੱਲੋਂ 5 ਲੱਖ ਰੁਪਏ ਬਿਨਾਂ ਵਿਆਜ ਦਾ ਸਰਕਾਰ ਦਊਗੀ ਤਾਂ ਕਿ ਆਪਣੇ ਪੈਰਾਂ 'ਤੇ ਖੜੇ ਹੋ ਕੇ ਆਪਣੀ ਆਮਦਨ ਕਮਾ ਕਿਸਾਨਾਂ ਲਈ। ਸੁਣਿਆ ਸੁਖਬੀਰ ਜੀ ਨੇ ਕਈ ਵਾਰੀ ਕਿਹਾ ਹੈ ਜਿੱਥੇ ਡੀਜ਼ਲ ਦੀ ਕੀਮਤਾਂ 10 ਰੁਪਏ ਘਟਾਉਣਗੇ ਉੱਥੇ ਫਲ, ਦੁੱਧ, ਸਬਜ਼ੀਆਂ ਦੀ MSP ਹੋਊਗੀ। ਅੰਡਰਗਰਾਊਂਡ ਪਾਈਪਾਂ ਰਾਹੀਂ ਜਿਸ ਸਟੇਟ 'ਚ ਪਾਣੀ ਨਹੀਂ ਪਹੁੰਚਦਾ ਉਹਨਾਂ ਸਾਰਿਆਂ 'ਚ ਅੰਡਰਗਰਾਊਂਡ ਪਾਈਪਾਂ ਰਾਹੀਂ ਪਾਣੀ ਪਹੁੰਚਾਇਆ ਜਾਊਗਾ ਤੇ ਹਰ ਕਿਸਾਨ ਦੇ ਹਰ ਫਸਲ ਦਾ 50,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਬੀਮਾ ਸਰਕਾਰ ਕਰਾ ਕੇ ਦਊਗੀ ਤਾਂ ਕਿ ਆਹ ਨਰਮੇ ਦਾ ਨੁਕਸਾਨ ਹੈ, ਕੋਈ ਕੁਦਰਤੀ ਆਫਤਾ ਹੋ ਜਾਏ, ਰੱਬ ਨਾ ਕਰੇ ਨੁਕਸਾਨ ਹੋ ਜਾਏ, ਸਰਕਾਰਾਂ ਦੇ ਮਗਰ ਰਹਿਣ ਨਾ ਘੁੰਮਣਾ ਪਏ ਤੇ ਨਾ ਹੀ ਬੋਝ ਥੱਲੇ ਆ ਕੇ ਕੋਈ ਗਲਤ ਕਦਮ ਚੱਕਣਾ ਹੋਏ, ਸਿੱਧੇ ਬੀਮਾ ਕੰਪਨੀ ਤੋਂ ਤੁਹਾਡੇ ਖਾਤੇ ਵਿੱਚ 50,000 ਰੁਪਏ ਪ੍ਰਤੀ ਏਕੜ ਪੈਸੇ ਜਮ੍ਹਾਂ ਕਰ ਦਿੱਤੇ ਜਾਣ। ਇਹਨਾਂ ਸਾਰੀ ਚੀਜ਼ਾਂ ਦੇ ਨਾਲ ਕਈ ਸਾਰੀ ਹੋਰ ਚੀਜ਼ਾਂ ਹੈਗੀਆਂ ਲੇਕਿਨ ਮੇਰਾ ਕਹਿਣ ਦਾ ਭਾਵ ਕਿ ਭਾਵੇਂ ਮੁਲਾਜ਼ਮਾਂ ਨੂੰ ਅਸੀਂ ਵਾਅਦੇ ਕਰ ਰਹੇ ਹਾਂ, ਅੱਜ ਗਰੀਬਾਂ ਦੇ ਪਲਾਟ ਜੀ ਹੈ ਇਹਦਾ ਇਕੱਲੇ ਇਸ਼ਤਿਹਾਰ ਲਾਉਂਦਾ, ਸਾਡੀ ਸਰਕਾਰ ਸੰਕਲਪ ਕਰਦੀ ਕਿ 5 ਲੱਖ ਗਰੀਬਾਂ ਦੇ ਮਕਾਨ ਬਣਾ ਕੇ ਅਸੀਂ ਦੇਵਾਂਗੇ, ਲੇਕਿਨ ਜੋ ਕਿਹਾ ਉਹ ਪਹਿਲੇ ਵੀ ਕੀਤਾ ਤੇ ਅੱਜ ਵੀ ਜੋ ਕਹਿੰਦੇ ਉਹ ਕਰਕੇ ਦੇਖਾਵਾਂਗੇ, ਕਿਉਂਕਿ ਇਹ ਪੰਜਾਬ ਦੀ ਇਕਲੌਤੀ ਪਾਰਟੀ ਹੈਗੀ ਜਿਹੜੀ ਦਿੱਲੀਓ ਨਹੀਂ ਚੱਲਦੀ, ਜਿਹੜੇ ਪੰਜਾਬ ਦੇ ਲੋਕੀ ਚਲਾਉਂਦੇ ਨੇ। ਇਹ ਆਮ ਆਦਮੀ ਭਾਜਪਾ ਤੇ ਕਾਂਗਰਸ ਦੀ ਕਦਮ ਨਹੀਂ, ਦੇਖੋ ਹਾਰ ਦੇ ਕੋਈ ਗੱਲ ਨਹੀਂ, ਹਰਿਆਣੇ 'ਚ ਗਾਹ ਲੱਗ ਜਾਊਗਾ, ਰਾਜਸਥਾਨ 'ਚ ਲੱਗ ਜਾਊਗਾ, ਗਾਹ ਦਿੱਲੀ 'ਚ ਲੱਗ ਜਾਊਗਾ, ਨਾ
अकाली दल ने सेवा का मौका नहीं लगा, चुप करके घरे बैठ के लोगों के हकों की राखी कर दिया। फिर चोना आंदे ने अपने किए हुए काम असी गिना दिया, फिर एक बार फिर लोगों को सेवा का आशीर्वाद मांग दे। बोले तो जिन्हें करके अब सू बेनती कर दिया, तीनों पासे चारों पासे घेरा पाया हुआ दिल्ली की पार्टियां ना। एको एक नशा मेरे नाल जो मैं 2017 से झूठे इल्जाम श्रोमणी अकाली दल उत्ते लाए, सरासर गलत चीज आज कल के पहले कहते थे नशा बेच दे बेच दिया, सब कुछ बड़े सामने है, नशा चार गुना बढ़ गया है, कल तक कई नशा पहुंच गए। जे किसी को दसो वो रोकने का कोई काम ही नहीं करता, क्योंकि आप रंग लेते सारे बेची जा रहे हैं। बेअबिया बारे तो मैं की दसा दरबार साहब थोड़े अखे सामने किस तरह बंदे ने बेअबी की थी, तो उसका हल की करना सी दो दिन से चक्के बंदे का संस्कार करके सारे सुख मिटाते। चन्नी सरकार से कदम बम ब्लास्ट हो रहे, कदम सचखंड दरबार साहब के बिच हमले हो रहे हैं। सो मेरा कहना बात यह, पंजाब का माहौल खराब करने वास्ते सारे इकट्ठे हुए हुए ने, ते श्रोमणी अकाली दल जिन्होंने हमेशा आके होके पंथ की लड़ाई, किसान की लड़ाई हो, सूबे की लड़ाई हो, हकल की लड़ाई, बाबा साहब ने 18 साल कह रहा है, क्योंकि साडा सब कुछ बड़ी तरह सिर्फ पंजाब का ही सीमित है। सो अज साडे कोल वड्डे वड्डे खजाने नहीं, जिस खजाने तो वड्डे इश्तेहार सोशल मीडिया से पेड़ सारे उठे जाते हैं कि जी हाँ आह पार्टी जितनी आह पार्टी जितनी, साडे कोल कुछ नहीं है, लेकिन साडे किए हुए काम, साडी दित्ती हुई सहूलत, साडी सेवा अज भी लोग याद करते हैं, जिसे करके अज मैं थोड़ा हाथ बन के बेनती कर दिया कि इस लड़ाई से साडा साथ दो। 5 साल से साडा पंजाब बहुत पिछड़ गया है, थोड़ा बोझ बहुत बढ़ गया है, 5 साल होर किसे बाहर मौका देके पंजाब वोट खा गया जाए ये पंजाब शायद नहीं चल सकता है। इस कांग्रेस सरकार ने जिन्हें कहते हैं पंजाब को खड़ा करना है, 1 लाख करोड़ का कर्जा चाड़ता है ना 5 साल से, जरा 70 साल से नहीं चलिया, इन्होंने 1 लाख करोड़ रुपए कल 5 साल से चाड़ता, ये कर्जा भी लाना है, लोगों की तकलीफा भी कटानी है, इन्हों का बोझ भी कटाना है, तो पंजाब को भी अगे लैके जाना है। मैनू मान इतिहास सरदार सुखबीर सिंह बादल ते सरदार प्रकाश सिंह बादल जी की जोड़ी जिन्होंने कहा कि जे साडी सरकार बनाई, एक सदर डिप्टी मुख्यमंत्री दलित परिवार का होगा, दूसरा डिप्टी मुख्यमंत्री हिंदू परिवार का होगा, तीनों भरा इकट्ठे होकर अमन शांति भाईचारे सान कानून व्यवस्था को मजबूत करते हुए इस पंजाब को तरक्की की बीमा तक ले जावे, जिसे हर वर्ग की तकलीफ को घटाने वास्ते सहूलत भी दवाएंगे, पिंड पिंड शहर शहर से जाके विकास के बड़े कार्य की कराएंगे। सो आस कर दिया डट के तुम इन्हों के झूठी नारे तो झूठिया गलों को जब केजरीवाल आके थानू सुना आम आदमी पार्टी की थानू आ गलों में कद बीबिया के खाते में पैसे निकल पाए, जिथे 8-10 साल की सरकार उसे बीबी के खाते से मानी नहीं भेजी, इतने आके झूठ मार दे, कद बिजली 300 यूनिट में दिल्ली का 200 यूनिट माफ कर दो, उसे 300 पहले कर दे दो, ये कहते वोटा वास्ते फंड ठगन वास्ते आए ने, इन्होंने ठगा तो तुम सचेत रहो, एक बारी ठगे गए नुकसान हो गया, दूसरी बारी ठगे नहीं जाना, पर की हुई वर्ती हुई अपनी पार्टी में तुम कामयाब करो। तो मैं जरूर बेनती करा कि इस बार जगवीर सिंह बराड़ जी बहुत लंबा इन्हों का तजुर्बा है, बड़े नर्म इंसान है, मैनू पता है इलाका मेरा पुराना इलाका है, सेखो साहब के काम करने के तरीका की आदत पड़ी हुई थी, चलो उस तो पहले नकई साहब से उन्होंने तरीका से, हर इंसान का अपना तरीका होता है, लेकिन इन्होंने इतने लाल का निशाना आई सगा कि नर्म इंसान ने मेहनती इंसान ने बहुत तजुर्बेदार ने, पुराने इन्होंने पिता जी अकाली दल से होंगे ते हुण इस इलाके की सेवा तुसीं इन्हां नूं दोवे इमानदारी दे नाल पार्टी विच विचर के पार्टी तकलीफां नूं दूर करन वास्ते सेवा करन वास्ते पार्टी च इन्हां दी सीनियोरिटी भी होनी हैगी, लेकिन अज इलाके च नवे होण करके तुहाडे साथ तुहाडे आशीर्वाद की लोड़ है। जरूर तुहानूं बेनती करांगी कि तकड़े होके इन्हां नूं कामयाब करो, फिर भावें बराड़ साहब होण, इह तां तुसीं मैं सारिआं नूं कहिंदी आ, मैं कहा कि केजरीवाल की गारंटी आ गांधी परिवार की है, तां सिद्धे तुसीं बादल परिवार फर्मा दे नाल जुड़े हुए हो, मुख्यमंत्री परिवार के नाल तुसीं जुड़े हुए हो, इस तों होर नज़दीक की हो सकता है कि जिथों फैसले होने ने जिथों मसले हल हो रहे हैं इह इलाके दे लोग साडा अपना परिवार सिद्धे साडे नाल जुड़े हुए। सो साडे जिहड़े सेवादार थोड़े विच आए ने विचोले बन के, इन्हां नूं भी तुसीं तकड़ा कामयाब करो ताकि सेवा करने वास्ते परिवार होर वधे ते होर वधिया तरीके नाल तुहाडी सेवा असीं कर सकीए। इन्नी बेनती परवान करो कि होर जिन्ने परिवार आसे पासे ने हुण तुसीं वफद बन के फौज बन के
अगले 3 दिन आचे तुसी जाके साडी लड़ाई लड़के बड़ी कामयाबी जरूर बना साहब नु देके श्रोमणी अकाली दल बीएसपी दी सरकार विच पंजाब विच बनाने वास्ते अपना योगदान पाना। एक बार फिर थोड़े सारे इत्तेहाल वास्ते शुक्राना साडे विच शामिल।